ਸ਼੍ਰੀਕਾਲ ਜੀ, ਮੈਂ ਅੱਜ ਇਹੀ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਅੱਜ ਮੇਰਾ ਵੱਡੇ ਭਾਜੀ ਮੇਰੇ, ਅੱਜ ਮੇਰਾ ਬਰਥਡੇ ਆ ਤੇ ਅੱਜ ਇਹਨਾਂ ਦੋਨਾਂ ਜਨਾਨੀਆਂ ਨੇ ਨਾ ਮੇਰੀ ਮੱਤ ਮਾਰ ਲਈ ਆ। ਇੱਕ ਸ਼ੈਲੀ ਭੈਣ ਔਰ ਮੇਰੀ ਘਰ ਵਾਲੀ ਲਾਈਵ ਬੈਠੀ ਆ ਕੈਨੇਡਾ ਵਾਲਿਆਂ ਨਾਲ, ਇੱਥੇ ਪ੍ਰੀਤੀ ਭੈਣ ਆ, ਇੱਕ ਸ਼ੀਸ਼ ਭਾਜੀ ਆ। ਆ ਦੇਖ ਲੋ, ਆਹ ਆਹ ਭਾਜੀ ਨੇ ਮੈਨੂੰ ਕੈਨੇਡਾ ਤੋਂ ਕਾਰਡ ਭੇਜਿਆ $5,500 ਲਾ ਗਏ। ਸੁਗਰੀਆ ਭਾਜੀ ਕੇਕ ਭੇਜਿਆ, ਪ੍ਰੀਤੀ ਭੈਣ ਨੇ ਮੈਨੂੰ ਸੂਟ ਭੇਜਿਆ, ਰਿੰਕੂ ਭਾਜੀ ਮੇਰੇ ਜੈਕਟ ਲੈ ਕੇ ਆਏ ਆ, ਸ਼ੈਲੀ ਭੈਣ ਮੇਰੇ ਲਈ ਫੋਨ ਲੈ ਕੇ ਆਈ ਆ ਨਵਾਂ। ਭਾਈ ਮੈਂ ਤਾਂ ਚਾਹੁੰਦਾ ਮੇਰਾ ਬਰਥਡੇ ਧੂਮ ਧਾਮ ਨਾਲ 2-3 ਵਾਰੀ ਆਉਣਾ ਚਾਹੀਦਾ ਸਾਲ ਵਿੱਚ। ਚਲੋ ਲਈਆਂ ਜੀ। ਇੱਕ ਬਾਈ ਦੀ ਵੀਡੀਓ ਦੇਖਦਾ ਪਿਆ ਸੀ ਨਿਊਜ਼ੀਲੈਂਡ ਤੋਂ, ਕੋਈ ਬਾਈ ਉਹਦੀ ਪਰਸਨਲ ਲਾਈਫ ਨੂੰ ਲੈ ਕੇ ਵੀਡੀਓ ਬਣਾਈ ਜਾਂਦੇ ਲੋਕੀ। ਪਹਿਲੀ ਗੱਲ ਇਹ ਸਿਰਫ ਐਂਟਰਟੇਨਮੈਂਟ ਐਪ ਆ, ਰਾਈਟ, ਸਾਨੂੰ ਕਨੈਕਟ ਕਰਦੀ ਆ। ਤੁਸੀਂ ਲੋਕ ਇੱਕ ਦੂਜੇ ਦੀਆਂ ਪਰਸਨਲ ਲਾਈਫ ਫਰੋਲ ਲਈ ਜਾਂਦੇ ਆ। ਜੇ ਕੁਛ ਹੋਊਗਾ ਵੀ ਉਹ ਬੰਦਾ ਆਪਣੇ ਆਪ ਹੈਂਡਲ ਕਰ ਲਊਗਾ, ਤੁਹਾਨੂੰ ਕਿਸੇ ਨੂੰ ਜੱਜਮੈਂਟ ਦੇਣ ਦੀ ਜਾਂ ਜੱਜਮੈਂਟ ਦੀ ਲੋੜ ਨਹੀਂ। ਅਤੇ ਉੱਦਾਂ ਵੀ ਸਾਡੇ ਸੁਸਾਇਟੀ ਵਿੱਚ ਆਦਤ ਆ, ਅਸੀਂ ਕਿਤਾਬ ਦਾ ਪਹਿਲਾ ਚੈਪਟਰ ਦੇਖ ਕੇ ਕਹਿ ਦਿੰਦੇ ਹਾਂ ਉਹ ਅਸੀਂ ਤਾਂ ਪਿਛਵਾੜਾ ਦੇਖ ਕੇ ਦਾਦੀ ਦਾ ਨਾਨਕੇ ਕਿੱਥੇ ਆ। ਬੁੱਕ ਨੂੰ ਦੋਨੋਂ ਪਾਸਿਓਂ ਪੜ੍ਹਨਾ ਜ਼ਰੂਰੀ ਹੁੰਦਾ, ਪੂਰੀ ਬੁੱਕ ਪੜ੍ਹੋ ਫਿਰ ਆਪਣੀ ਜੱਜਮੈਂਟ ਦਿਆ ਕਰੋ। ਤੁਹਾਨੂੰ ਕੀ ਪਤਾ ਦੂਜਾ ਬੰਦਾ ਕਿਹੜੇ ਦੁੱਖ ਰਾਹੀਂ ਕਿੱਦਾਂ ਔਖਾ ਸੌਖਾ ਹੋ ਕੇ ਜ਼ਿੰਦਗੀ ਆਪਣੀ ਕੱਟ ਰਿਹਾ ਜਾਂ ਟਾਈਮ ਕੱਟ ਰਿਹਾ। ਇਸ ਕਰਕੇ ਕਿਸੇ ਨੂੰ ਜੱਜਮੈਂਟ ਨਾ ਦਿਆ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਦੋਸਤੋ ਜਿਹੜੀ ਮੈਂ ਗੱਲ ਕਹਿ ਰਿਹਾ ਸਾਰੇ ਜਾਣੇ ਇੰਨਾ ਸਹਿਮਤ ਹੋਣੇ ਆ। ਕਹਿੰਦੇ ਜਿਹੜਾ ਚੋਰ ਆ ਉਹ ਇਹ ਤਾਂ ਮੰਨ ਸਕਦਾ ਕਿ ਉਹਨੇ ਚੋਰੀ ਕੀਤੀ ਆ, ਪਰ ਜਿਹੜਾ ਬੰਦਾ ਰਾਤ ਨੂੰ ਘਰਾੜੇ ਮਾਰਦਾ ਨਾ ਉਹ ਨਹੀਂ ਮੰਨੂਗਾ ਕਿ ਮੈਂ ਘਰਾੜੇ ਮਾਰਦਾ। ਸਾਰੇ ਬੇਵਕੂਫਾਂ ਦੇ ਲਈ ਇੱਕ ਸਭ ਤੋਂ ਵੱਡੀ ਜ਼ਰੂਰੀ ਸੂਚਨਾ। ਤੂੰ ਬੇਵਕੂਫ ਆ, ਮੈਨੂੰ ਪਤਾ ਹਰ ਵਾਈਫ ਦੀ ਇੱਕ ਕਾਮਨ ਜਿਹੜੀ ਹੈਗੀ ਹੈ ਲੜਾਈ ਹੁੰਦੀ ਹੈ ਹਸਬੈਂਡ ਨਾਲ, ਤੁਸੀਂ ਸਾਨੂੰ ਕਿਤੇ ਘੁਮਾਉਣ ਨਹੀਂ ਲੈ ਕੇ ਜਾਂਦੇ। ਅਤੇ ਮੈਂ ਇੱਕ ਬਹੁਤ ਸੌਖਾ ਜਿਹਾ ਤਰੀਕਾ ਦੱਸ ਰਿਹਾ ਜਿਹਦੇ ਨਾਲ ਤੁਸੀਂ ਆਪਣੇ ਹਸਬੈਂਡ ਦਾ ਦਿਲ ਜਿੱਤ ਸਕਦੇ ਹਾਂ ਅਤੇ ਤੁਸੀਂ ਬਾਹਰ ਘੁੰਮਣ ਫਿਰਨ ਜਾ ਸਕਦੇ ਹਾਂ। ਤੁਸੀਂ ਕਰਨਾ ਕੁਛ ਨਹੀਂ ਹੈਗਾ, ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨਾ ਤੁਸੀਂ ਤਾਂ ਤੂੰ ਵੀ ਸੁਣ ਲਾ ਮੇਰੀ ਘਰ ਵਾਲੀਏ, ਤੁਸੀਂ ਲੋਕਾਂ ਨੇ ਬਸ ਆਪਣੀ ਜਿਹੜੀ ਜਵਾਨ ਆ ਇਹਨੂੰ ਘੱਟ ਚਲਾਉਣਾ ਅਤੇ ਆਪਣੇ ਜਿਹੜੀਆਂ ਲੱਤਾਂ ਆ ਉਹਨੂੰ ਜ਼ਿਆਦਾ ਚਲਾਉਣਾ। ਸਾਰਾ ਦੇਸ਼ ਜਿੱਥੇ ਰਹਿ ਰਹੇ ਹਾਂ ਘੁੰਮ ਸਕਦੇ ਹਾਂ, ਹਸਬੈਂਡ ਵੀ ਖੁਸ਼, ਤੁਸੀਂ ਵੀ ਖੁਸ਼। ਸਤਿ ਸ਼੍ਰੀ ਅਕਾਲ ਜੀ, ਅਸੀਂ ਇੱਕ ਗੇਮ ਲੈ ਕੇ ਆਏ ਹਾਂ ਹਸਬੈਂਡ ਵਾਈਫ ਦੇ ਲਈ ਨਾ, ਸਿਰਫ ਹਸਬੈਂਡ ਵਾਈਫ ਇਹਨੂੰ ਟਰਾਈ ਕਰਨ ਪਲੇ ਕਰਨ ਦੀ ਨਾ, ਬੋਏਫ੍ਰੈਂਡ ਗਰਲਫ੍ਰੈਂਡ। ਹਮਾਰ ਤੁਮਾਰ, ਮੇਰਾ ਨਾਮ ਮੈਂ, ਤੇਰਾ ਨਾਮ ਤੂੰ, ਦੱਸ ਪਾਗਲ ਕੌਣ ਦੋਨਾਂ ਚੋਂ? ਤੂੰ ਪਾਗਲ। ਤੇਰਾ ਨਾਮ ਤੂੰ ਪਾਗਲ ਮੈਂ ਤਾਂ ਕਹੀ ਜਾਂਦਾ, ਨਹੀਂ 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 ਮੈਂ ਪਾਗਲ ਮੈਂ ਪਾਗਲ ਮੈਂ ਤਾਂ ਕਰਦਾ ਹੀ ਕਹੀ ਜਾਂਦਾ ਤੂੰ ਪਾਗਲ ਮੰਨਦੀ ਨਹੀਂ ਤੂੰ ਮੈਂ ਪਾਗਲ।
ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੀ ਭੈਣਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜ਼ਿੰਦਗੀ 'ਚ ਹੱਥ ਉੱਦਾਂ ਫੜੋ ਜਿਹਦਾ ਹੱਥ ਕਦੀ ਨਾ ਛੁੱਟੇ। ਜ਼ਿੰਦਗੀ 'ਚ ਹੱਥ ਉਹਦਾ ਫੜੋ ਜਿਹੜਾ ਹੱਥ ਕਦੀ ਨਾ ਛੁੱਟੇ। ਸਿੱਧਾ ਕਹਿ ਬਿਜਲੀ ਦੀਆਂ ਤਾਰਾਂ ਨੂੰ ਹੱਥ ਪਾ ਲਓ। ਕਾਕਾ ਤੇਰੀ ਜ਼ਿੰਦਗੀ ਜਿਹੜੀ ਘਰ ਵਾਲੀ ਆਣੀ ਆ ਨਾ ਉਹ ਰਾਣੀ ਹੋਣੀ ਆ, ਰਾਣੀ ਯੋਗ। ਮੈਂ ਵੀ ਕਹਿਤਾ, ਮੈਂ ਕਿਹਾ ਪੰਡਿਤ ਜੀ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਆ, ਚੜੇਲਾ ਦੀ ਰਾਣੀ ਮਿਲੀ ਆ ਮੈਨੂੰ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਜਿਹੜੇ ਲੋਕ ਬਾਬਾ ਰਾਮਦੇਵ ਦੇ ਪ੍ਰੋਡਕਟ ਯੂਜ ਕਰਦੇ ਆ ਉਹਨਾਂ ਲਈ ਖੁਸ਼ਖਬਰੀ, ਇੱਕ ਨਵਾਂ ਪ੍ਰੋਡਕਟ ਕੱਢਿਆ ਬਾਬਾ ਜੀ ਨੇ, ਪਤੰਜਲੀ ਜ਼ਹਿਰ, ਆਤਮਾ ਮਿਲੇ ਪਰਮਾਤਮਾ ਸੇ। ਬਾਬਾ ਰਾਮਦੇਵ ਜੀ ਉਹਦੀ ਐਡਵਰਟਾਈਜ਼ਮੈਂਟ ਕਰਨਗੇ। ਪੀਨੇ ਸੇ ਹੋਗਾ, ਪੀਓ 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 ਪੀਓ, ਪਰਮਾਤਮਾ ਸੇ ਮਿਲੇ। ਹਾਂ ਮੋਦੀ ਜੀ, ਆਪ ਵੀ ਗਊਮੂਤਰ ਵੀ ਪੀਣਾ, ਠੀਕ ਹੈ, ਜ਼ਹਿਰ ਪੀਏ ਜ਼ਹਿਰ। ਸ਼ੇਰ ਕਰੋ ਦਬਾ ਕੇ ਬਾਬਾ ਕੱਲੇ ਕਰਤਾ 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 ਕੱਲੇ, ਇਹ ਮੇਰੀ ਭੈਣ ਨੇ ਜ਼ਹਿਰ ਪੀਆ, ਦੇਖੋ ਨੀਲੀ ਹੋਈ ਬੜੀ ਹੈ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇੱਕ ਕਿੱਸਾ ਸੁਣਾਉਣਾ। ਮੇਰੇ ਮਾਸੜ ਨੇ ਮੇਰੀ ਮਾਸੀ ਨੂੰ ਕਿਹਾ, ਕਹਿੰਦਾ ਭੋਲੇ ਤੈਨੂੰ ਮੇਤੋਂ ਸੋਹਣੇ ਤਾਂ ਹਜ਼ਾਰ ਬੰਦੇ ਮਿਲ ਜਾਣੇ ਦੁਨੀਆਂ 'ਚ, ਪਰ ਮੇਰੇ ਵਰਗਾ ਸੋਹਣਾ ਦਿਲ ਤੈਨੂੰ ਕਿਤੋਂ ਨਹੀਂ ਮਿਲਣਾ। ਅਤੇ ਮੇਰੀ ਮਾਸੀ ਕਹਿੰਦੀ, ਉਹ ਕਿੱਦਾਂ? ਕਹਿੰਦਾ ਭੋਲੇ ਤੈਨੂੰ ਪਤਾ ਨਹੀਂ ਆਪਣੀ ਬਾਈਪਾਸ ਸਰਜਰੀ ਹੋਈ ਹੈ।